वाहेगुरु जी का खालसा, वाहेगुरु जी की फतेह जी। घर आ जी, यह पिंड है जी जसोवाल, लुधियाने जिले का ही पिंड है जी। यह जसोवाल सेखूपुरे के कोले टट्टा चौंकी मन वाले पासे पिंड है, जसोवाल कलारा बड़ा मशहूर पिंड है जी। हार्वेस्ट अकैडमी, टैंस अकैडमी इत्थे बनी हुई, पर इत्थे एक बंदा पिया इस पिंड दे विच, इस घर दे विच बेचारा खंडर आ घर। आहा खंडरनुमा घर दे विच एक बापू बजुर्ग पिया कल्ला ही। बापू सत श्री अकाल। बापू की नाम तेरा? हैं महिंदर सिंह। बापू दा नाम जी महिंदर सिंह आ। घर कला कहरा इंसान पिया वा, अंदर एक मंजा लग्या होया, दो मंजिया तो बिना होर घर च कोई समान नहीं है, गैस चुल्हा पिया वा। मैनू नहीं लगता ये कदे प्रशादा बनया होगा, दस गिलास आ घर च, होर कुछ नहीं है इत्थे बचिया। बापू उठ के बैठेगा ਬਾਈ, ਤੁਸੀਂ ਪਿੰਡ ਵਾਲੇ ਕਿੱਥੇ ਬਾਈ? ਸਾਨੂੰ ਵੀਡੀਓ ਕਿਹਨਾਂ ਨੇ ਭੇਜੀ ਸੀ ਬਾਈ ਬਣਾ ਕੇ? ਮੈਂਬਰ ਨੇ ਜੀ। ਹਾਂਜੀ ਬਾਈ ਜੀ, ਇਹਦੇ ਪਰਿਵਾਰ ਚ ਕੌਣ ਆ ਬਾਪੂ ਦੇ? ਉਹ ਕਿੱਥੇ ਬੁਲਾ ਲਓ ਮਾੜਾ ਜਿਹਾ, ਲੱਭ ਕੇ ਲਿਆਇਓ ਵੀਰੇ, ਲਿਆਇਓ ਲੱਭ ਕੇ। ਤੇ ਬਾਈ ਮਤਲਬ ਇਹਦੀ ਘਰ ਵਾਲੀ ਛੜਾਈ, ਇਹਨੇ ਵਿਆਹ ਕਰਾਇਆ ਹੀ ਨਹੀਂ। ਪਹਿਲਾਂ ਕੰਮ ਕਰਦਾ ਸੀ? ਤੁਰਿਆ ਫਿਰਦਾ ਰਹਿੰਦਾ ਸੀ ਪਿੰਡ ਥੋੜਾ ਜਿਹਾ। ਦੇਖੋ ਹੱਡੀਆਂ ਦਾ ਪਿੰਜਰ ਬਣਿਆ ਪਿਆ ਵਾ ਬਾਪੂ। ਤੁਸੀਂ ਮਹਿੰਦਰ ਸਿੰਘ ਦੀ ਹਾਲਤ ਦੇਖੋ ਕੀ ਆ। ਦੇਖੋ ਏਡਾ ਨਗਰ ਵਸਦਾ, ਸਾਡੇ ਪੰਜਾਬ ਦੇ ਵਿੱਚ ਹਾਲਾਤ ਬਣੇ ਆ, ਕੋਈ ਸਿਸਟਮ ਹੀ ਨਹੀਂ ਕੰਮ ਕਰ ਰਿਹਾ। ਕੋਈ ਸਰਕਾਰੀ ਹਸਪਤਾਲ 'ਚ ਇਲਾਜ ਮਿਲਦੇ ਹੋਣ, ਹੁਣ ਪਰਸੋਂ ਨੂੰ 15 ਅਗਸਤ ਆ ਜੀ, ਅਤੇ ਝੰਡੇ ਚੜ੍ਹਾਉਣ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਹੀ ਜਾਂਦੇ ਵੀ ਹਰ ਇੱਕ ਬੰਦਾ ਘਰ 'ਚ ਝੰਡਾ ਚੜ੍ਹਾਓ। ਦੇਸ਼ ਦੀ ਆਜ਼ਾਦੀ ਦਾ ਸਾਨੂੰ ਵੀ ਬੜਾ ਖੁਸ਼ੀ ਆ, ਪਰ ਪੰਜਾਬ ਨੇ ਉਦੋਂ ਵੀ ਸੰਤਾਪ ਭੋਗਿਆ, ਉਦੋਂ ਵੀ ਸਾਡੇ ਸਿਰ ਲਏ, ਸਾਡੀਆਂ ਇੱਜ਼ਤਾਂ ਲੁੱਟੀਆਂ। ਅੱਜ ਵੀ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅੱਜ ਵੀ ਸਾਡੇ ਸਿਰ ਇੱਦਾਂ ਹੋਏ ਪਏ ਨੇ। ਹਜੇ ਤੁਹਾਨੂੰ ਮੈਂ ਅਸੀਂ ਉਹ ਗੱਲ ਨਹੀਂ ਦੱਸੀ ਮੇਨ, ਜਿਹਦੇ ਕਰਕੇ ਅਸੀਂ ਆਏ ਹਾਂ, ਜਿਹਦੇ ਕਰਕੇ ਇਹਦੀ ਹਾਲਤ ਆ ਖਰਾਬ ਹੋਈ ਹੋਈ ਹੈ। ਇਹ ਬਾਈ ਦੇ ਮੂੰਹ ਦੇ ਵਿੱਚ ਕੈਂਸਰ ਹੋ ਗਿਆ, ਮੂੰਹ ਦੇ ਵਿੱਚ ਕੀੜੇ ਤੱਕ ਪੈ ਗਏ ਬਾਈ ਦੇ। ਅਤੇ ਆ ਬਾਈ ਘਰ ਦੇ ਵਿੱਚ ਪਿਆ, ਆਪਣੀ ਜ਼ਿੰਦਗੀ ਦੇ ਆਖਰੀ ਦਿਨ ਕੱਟ ਰਿਹਾ ਬਿਨਾਂ ਕਿਸੇ ਇਲਾਜ ਤੋਂ, ਬਿਨਾਂ ਕਿਸੇ ਦਵਾਈ ਦਾਰੂ ਤੋਂ। ਤੁਸੀਂ ਸੋਚ ਸਕਦੇ ਆ ਵੀ ਕਿੰਨੀ ਪੇਨ ਆ ਉਹਦੇ ਵਿੱਚ। ਮੂੰਹ ਆਹ ਪਾਸਾ ਤਾਂ ਹਜੇ ਆਹ ਦੇਖੋ, ਹੁਣ ਤਾਂ ਜ਼ਖਮ ਥੋੜ੍ਹਾ ਭਰ ਗਿਆ। ਆਹ ਦੇਖੋ ਆਹ ਸਾਰਾ ਟੌਰਚ ਲਿਆਇਓ, ਚੱਕ ਕੇ ਕਰਕੇ ਫੋਨ ਦੀ ਟੌਰਚ ਬਣਾਇਓ। ਜ਼ਖਮ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਲਾਈਵ ਵੀਡੀਓ 'ਚ। ਬਾਪੂ ਮੂੰਹ ਖੋਲੀ, ਮੂੰਹ ਖੋਲੀ। ਉਹ ਵਾਹਿਗੁਰੂ, ਅੰਦਰ ਵੀ ਸਾਰਾ ਚਿੱਟਾ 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 ਭਰਿਆ ਪਿਆ ਜੀ ਵਿੱਚ। ਜੇ ਅਸੀਂ ਲਾਈਵ 'ਚ ਤੁਹਾਨੂੰ ਦਿਖਾ ਤਾ ਨਾ, ਤੇ ਇਹ ਵੀਡੀਓ ਸਾਡੀ ਹਾਈਡ ਹੋ ਜਾਣੀ ਹੈ ਸਾਰੀ ਹੋਈ। ਬੁੱਲ ਵਗੈਰਾ ਸਾਰੇ ਨਾ ਰੇਸ਼ੇ ਨਾਲ ਭਰੇ ਪਏ ਨੇ। ਵਾਹਿਗੁਰੂ ਸੱਚਾ ਪਾਤਸ਼ਾਹ। ਅਤੇ ਆ ਟੁੱਟੇ ਹੋਏ ਮੰਜੇ ਦੇ ਉੱਤੇ ਪਿਆ, ਦੇਖੋ ਮੰਜੇ ਦੇ ਵਿੱਚ ਟੋਆ ਪੈਂਦਾ ਕਿੱਡਾ ਵੱਡਾ ਟੁੱਟਿਆ ਹੋਇਆ ਮੰਜਾ। ਪਿੰਡ ਦੇ ਵਿੱਚ ਬਥੇਰੇ NRI ਭੈਣ ਭਰਾ ਹੋਣਗੇ, ਬਾਹਰ ਗਏ ਹੋਣਗੇ, ਹੈ ਨਾ। ਆਪਾਂ ਟੂਰਨਾਮੈਂਟਾਂ 'ਤੇ ਹੋਰ ਚੀਜ਼ਾਂ 'ਤੇ ਕਿੱਥੇ ਕਿੰਨਾ ਰੁਪਈਆ ਖਰਚ ਦਿੰਦੇ ਹਾਂ ਬਾਈ, ਪਰ ਇਸ ਤਰ੍ਹਾਂ ਦੇ ਬੰਦੇ ਦੀ
कोई मदद करने अगे नहीं आता। हुण जे एन आर आई वीर भैणा की गल करिए, सानू भी इस पिंड बहुत सारे भैन भरा जानते, असी किसी माड़ा चंगा नहीं, किसी का ना या किसी असी टारगेट नहीं कर रहे, पर साडी हाथ जोड़ के बेनती है भाई, साडे वर्गियां संस्थावां की लोड़ ही ना पवे पंजाब नू, जे हर एक बंदा अपनी जिम्मेवारी निभा दे। हुण असी एन आर आई वीर भैणा नू बेनतियां करते हुंदे, जदों भी पंजाब ते विपता पई आ हमेशा मूहरे आए आ, चाहे वह किसानी संघर्ष होवे, चाहे कोई फ्लड आ जाए, चाहे जिदा कोविड का दौर हो, जे वो आपो अपने पिंडां नू सांभ लैण भाई। असी अरदास करते हैं, रह रस का टाइम आ, भी साडियां संस्थावां बंद हो जाए, साडी संस्थावां की लोड़ ही ना पवे, सानू पंजाब दे विच आपदा झग्गा चक के ढिड आपदा नंगा हुंदा आपदा ढिड नंगा करके दिखाउणा ही ना पवे भाई। अज जसोवाल नगर च आए हैं असी, पिंड खड़े हाँ, हसदा वसदा पिंड आ पूरा, आ पिंड दे बाई खड़े ने जिन्हां ने हारा नारा मारिया, जिन्हां नू दुख आ, वो आके खड़े आ इत्थे, सारे चाहुंदे ये भी आ भी इत्थे इस बंदे दी कोई मदद होवे। मन इन्हां दा भी पर करन की, लखां रुपया इलाज ते खर्चा होना। हुण जे अज गल करिए बापू दी ऑपरेशन होना फिर मूँह दा, तो फिर उस तो बाद कीमोथरैपियां होनियां, फिर रेडिएशन होनियां, सरकारी हस्पतालां च फ्री ट्रीटमेंट होना चाहिए जिहड़ा कि है ही नहीं। लुधियाणे साडा एड्डा वड्डा शहर आ, हब आ पंजाब दी, पर इत्थे साडे सरकारी हॉस्पिटल च कीमोथरैपी दी भी सुविधा नहीं हैगी, रेडियोथरैपी तो होनी की आ। इदां दे मरीज नूं उत्थे दाखल कराया ही हो ही नहीं सकता, दाखिल ही नहीं करते हो, फिर ये लोग करन की। हुण इहदे ते 1.5-2 लाख रुपया खर्चू कौन? हाँ बापू, बापू की कहना ना गिल्ली आ भाई, देखो दुपट्टा सर आई मासी के पुता ही दे। देखो बापू के केसा का गुच्छा जटा का बनया पाया, जटा वा ये मत समझो भी आ जूड़ा बापू के सिर ते, आ जूड़ा नहीं बेचारे दे, आ जटा का गुच्छा बन गया। आ देखो जटा ही हैं जी आ सारिया, तो यह बंदे नू जे एक पिंड जां पिंड दी पंचायत जां इत्थों दे लोग एम एल ए आ, हुण बथेरे साडे एरिए दे एम एल ए एम पी, कोई भी नहीं मदद करन वाला भाई। बड़ी आस ते बड़ी उम्मीद दे नाल असीं इस वारा सरकार चुनी आ, ते पर दिखदा ये भी नहीं हजे कुछ करदे कुरदे, ये भी गल्लां नाली कड़ा पकाई जांदे आ। पर साडी बेनती आ, इदां दे बहुत ने बापू महिंदर वर्गे जिहड़े घरां च साडियां खास करके मावां जिन्हां दे दुद्धां च कीड़े पै जांदे, कैंसर हो जांदा, ब्रेस्ट कैंसर हो जांदा, दर्द वाली गोली नहीं दिंदा कोई, घरां च पईआं तड़फी जांदियां, सरकारी हस्पतालां च इलाज है नहीं, प्राइवेट च जाण योग नहीं उह, तां फिर आही हाल होणे आ बई। अज बापू महिंदर सिंह दे मूँह दे विच कीड़े पै गए, किहदी गलती है बई, किने कीता है, किहदा कसूर आ? इह छड़ा बंदा ब्याह नहीं कराया, दो भरा वा दोनों ही, दूजा ब्याह होया सीगा, आ गया वो बई, दूजा लभ्या नहीं, ते उहो बंदे भी उहदी भी वाइफ नहीं रह सकी। चलो कर्म आ, हर बंदे दे कर्म आ, पर आह जिहड़ी हालत आ बई दी, इहनूं भी असीं कर्मा नाल जोड़ दिंदे आ भी चलो इहदे कर्म आ भी इहदे आह होणे सी, पर साडे किन्ने कर्म माड़े आ भी असीं आपदे पिंड दे बंदे दी भी मदद नहीं कर पाते, साडी किन्नी माड़ी किस्मत आ, साडे विच्चों इक उठ के मुख्यमंत्री बन जांदा ते उह अन्ना वंडे रिओड़ियां मुड़ मुड़ घरदिआं नूं देवे, उह घरदिआं नूं रजाई जांदा, उह व्यापार खड़ा कर लैंदा एड्डा एड्डे एड्डे होटल बना लैंदा आपदे, ट्रांसपोर्टां बना लैंदा आपदियां, ते लोकां दी फिर आ हालत हुंदी आ। 75 सालां दे विच सानू सेहत ते सिक्ख्या ये दो चीज़ां नहीं दे सकियां साडियां सरकारां। अज गल्लां बड़ियां वड्डियां वड्डियां करदे साडे लीडर, इमोशनल इस तरीके नाल कर लैंदे आ भी मूहरला वोटर मजबूर हो जांदा वोट पाउण लई। हुण तिकर दा दो ही भलवान सी, एक वारी उह घुल के जित जांदा सी, एक वारी उह जित जांदा सी, दोने आपस विच उहनां दा नूरा कुश्ती चलदी। हुण तीजे आए आ, तीजियां तों बड़ी उम्मीद आ, असीं हमेशा ही गल करदे आ, पर इहनां उम्मीदां दा की बणूगा? अज किन्ने महीने हो गए जी सरकार बणी नूं?
पांच महीने हो गए आ अद्धा साल बीत चलिया करीब साडी हाथ जोड़ के बेनती है सरकार नू भी भरावो कोई चंगा इंतजाम करो यार कोई घट्टो घट इलाज मिले आ रामा आ गया भाई आ रामा लो रामा भी बेचारा सोटी ना तुरदा रामा की करे बापू सत श्री अकाल बापू इहदी बड़ी माड़ी हालत हुई पई आ की आ इह अच्छा जी वह तो दस दे भी मैंटली ठीक नहीं दिमागी हाँ इहदा इलाज कराया कोई इलाज लई दाखिल दिमाग आले डाक्टर कोले जां किसे हस्पताल च किसे ने दाखिल कराया ਤੁਸੀਂ ਬਾਪੂ ਕੋਈ ਭੈਣ ਭਰਾ ਕੋਈ ਨਹੀਂ ਮਦਦ ਕਰ ਰਿਹਾ ਕੋਈ ਨਹੀਂ ਕਰਦਾ ਮਦਦ ਕਿਹੜੇ ਕਰਦਾ ਕਿਸੇ ਨੇ ਨਹੀਂ ਸਾਥ ਦਿੱਤਾ ਮਦਦ ਸਭ ਲੁੱਟਣ ਵਾਲੇ ਆ ਤੇ ਕਿਹਨਾਂ ਮਦਦ ਕੌਣ ਕਰਦਾ ਹਾਂ ਉਹਦਾ ਚਾਹੁੰਦਾ ਮਰੇ ਤੇ ਘਰ ਥਾਂ ਸਾਨੂੰ ਮਿਲੇ ਉਹਦਾ ਨਾ ਪਹਿਲੇ ਵੀ ਰੋਕਿਆ ਹੋਇਆ ਉਹਦਾ ਸਾਹ ਮੇਰੇ ਨਾਲ ਧੱਕੇ ਨਾਲ ਰਹਿੰਦੇ ਆ ਤਾਂ ਇਹ ਤੇਰਾ ਥਾਂ ਵਾ ਹਾਂ ਇਹ ਤਾਂ ਮੇਰਾ ਇਹਦਾ ਬਾਬੇ ਦਾ ਇਹਦਾ ਮਨ ਇਹਦਾ ਅੰਦਰ ਸੀਗਾ ਇਹਦਾ ਅੰਦਰ ਸੀਗਾ ਇਹ ਫਿਰ ਅੰਦਰ ਵੇਚਿਆ ਹੈ ਮਤਲਬ ਵੇਚਿਆ ਨਹੀਂ ਹੋਈ ਬੱਚਾ ਉਹਨਾਂ ਨੇ ਦੱਬ ਲਿਆ ਬੱਚਾ ਦੱਬੇ ਹੋਏ ਉੱਥੇ ਦੂਜੇ ਭਰਾ ਰਹਿੰਦੇ ਆ ਕਹਿੰਦਾ ਇੱਕੋ ਹੀ ਆ ਇੱਕ ਰਹਿੰਦਾ ਕੋਈ ਆ ਉਹ ਸਾਥ ਨਹੀਂ ਦਿੰਦਾ ਕੋਈ ਇੱਥੇ ਪੁੱਛਦਾ ਹੀ ਨਹੀਂ ਆ ਕੇ ਐਵੇਂ ਤਾਂ ਗਵਾਤੇ ਨੇ ਕਹੀ ਜਾਈ ਅਸੀਂ ਕੋਈ ਨਹੀਂ ਪਾਉਂਦਾ ਪਤਾ ਲੱਗਾ ਇੱਥੇ ਵੀ ਕੋਈ ਭਾਂਡਾ ਟਿੰਡਾ ਨਹੀਂ ਕੁਛ ਨਹੀਂ ਬਸ ਐਂ ਆ ਤੁਸੀਂ ਆ ਮੰਜਾ ਵੀ ਟੁੱਟਿਆ ਪਿਆ ਬਾਪੂ ਬਾਪੂ ਜੇ ਹੁਣ ਇਹਨੂੰ ਆਪਾਂ ਨਾਲ ਹਸਪਤਾਲ ਲੈ ਜਾਂਦੇ ਦਾਖਲ ਕਰਾਉਂਦੇ ਆ ਤੁਸੀਂ ਨਾਲ ਚੱਲ ਪੜੋਗੇ ਨਹੀਂ ਕੰਮ ਕੋਈ ਨਹੀਂ ਕਰਨਾ ਇਹਦੇ ਕੋਲ ਹੀ ਬਹਿਣਾ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਤੂੰ ਮੈਂ ਫਿਰ ਬਾਪੂ ਜੇ ਤੁਸੀਂ ਇਹਦੇ ਕੋਲੇ ਬਹਿ ਦੇਖੋ ਭਰਾ ਆ ਹਨਾ ਚੱਲ ਖਰਚਾ ਨਹੀਂ ਕੋਈ ਆਉਣਾ ਤੇਰਾ ਇੱਕ ਵੀ ਰੁਪਈਆ ਕੱਪੜੇ ਵੀ ਤੈਨੂੰ ਅਸੀਂ ਨਵੇਂ ਦੇਵਾਂਗੇ ਸੂਟ ਪੈਣਾ ਰੋਟੀ ਪਾਣੀ ਵੀ ਮਿਲੂਗਾ ਖੁੰਡਾ ਵੀ ਤੈਨੂੰ ਨਵਾਂ ਲੈ ਦਾਂਗੇ ਸੂਟੀ ਦੀ ਥਾਂ ਤੇ ਤੂੰ ਬਾਪੂ ਇਹਦੇ ਕੋਲੇ ਆਪਦੇ ਭਰਾ ਕੋਲੇ ਬਹਿ ਜਾਏਗਾ ਆਪਾਂ ਇਹਨੂੰ ਹੁਣ ਲੈ ਕੇ ਚੱਲਦੇ ਹਾਂ ਇਸ਼ਨਾਨ ਕਰਾ ਕੇ ਨਵਾ ਧਵਾ ਕੇ ਕੇਸ ਵਗੈਰਾ ਵਾਹ ਕੇ ਸਵੇਰੇ ਇਹਨੂੰ ਆਪਾਂ ਲੁਧਿਆਣੇ ਮੈਡੀਸਿਟੀ ਹਸਪਤਾਲ ਆ ਉੱਥੇ ਕੈਂਸਰ ਦਾ ਸਪੈਸ਼ਲਿਸਟ ਆ ਡਾਕਟਰ ਆਪਾਂ ਉਹਦੇ ਕੋਲ ਦਾਖਲ ਕਰਾਉਂਦੇ ਹਾਂ ਇਹਨੂੰ ਠੀਕ ਆ ਪਹਿਲਾਂ ਇਹਦੇ ਜ਼ਖਮ ਦੀ ਸਫਾਈ ਸਫੂਈ ਕਰਦੇ ਮੂੰਹ 'ਚ ਖੁੱਡਾਂ ਬਣੀਆਂ ਪਈਆਂ ਡੇਡੀਆਂ ਉਹ ਸਾਫ਼ ਕਰਦੇ ਹਾਂ ਕੱਢ ਕੇ ਠੀਕ ਆ ਤੁਹਾਡਾ ਕੀ ਨਾਮ ਬਾਪੂ ਰਾਮ ਸਿੰਘ ਇਹ ਬਾਈ ਰਾਮਾ ਵਾ ਦੇਖੋ ਚਾਹੇ ਜੇਬ ਖਾਲੀ ਆ ਪਰ ਭਰਾ ਦਾ ਦਿਲ ਤਾਂ ਹੈ ਨਾ ਜੀ ਭਰਾ ਤਾਂ ਭਰਾ ਹੀ ਆ ਚਾਹੁੰਦਾ ਤਾਂ ਹੈ ਹੀ ਆ ਵੀ ਕੁਛ ਭਲਾ ਹੋ ਜੇ ਮੇਰੇ ਭਰਾ ਦਾ ਪਰ ਮਜਬੂਰ ਐਡੇ ਆ ਇਹ ਬੰਦਾ ਵੀ ਆਪਦੇ ਭਰਾ ਨੂੰ ਹਰ ਰੋਜ਼ ਮਰਦਿਆਂ ਦੇਖ ਰਿਹਾ ਇਹ ਵੀ ਇੱਥੋਂ ਨਹੀਂ ਨਿੰਘ ਦੇ ਕਰਦੇ ਦੇਖਦਾ ਹੋਊ ਵੀ ਖਨੀ ਇੱਕ ਦਿਨ ਮਰਿਆ ਹੀ ਪਿਆ ਹੋਊ ਆਕੜਿਆ ਸੁੱਤਿਆ ਪਿਆ ਵੀ ਮਰਿਆ ਪਿਆ ਲੱਗਦਾ ਕਈ ਵਾਰੀ ਵੀ ਖਨੀ ਪੂਰਾ ਹੀ ਹੋ ਗਿਆ ਉਹ ਕਿ ਨਹੀਂ ਰਾਮੇ ਭਾਈ ਕਈ ਵਾਰੀ ਲੱਗਦਾ ਵੀ ਮਰ ਗਿਆ ਹੋਊ ਅੱਜ ਕੱਲ੍ਹ ਹੈ ਬਾਬ ਰੱਬਾ ਬਾਪੂ ਕੋਈ MLA MLA ਕੋਈ ਵੋਟਾਂ ਪਾਉਣ ਦਾ ਜਿਹੜੇ ਥੋਤੋਂ ਕੋਈ ਆਇਆ ਕਿੰਨਾ ਟਾਈਮ ਹੋ ਗਿਆ ਇਹਨੂੰ ਇੱਦਾਂ ਹੋਏ ਨੂੰ ਜਿਹੜਾ ਮੈਂ ਕਹਿੰਦਾ ਜੀ ਮਹੀਨੇ ਤੋਂ ਵੱਧ ਤਾਂ ਸਾਡੇ ਕੋਲ ਵੀਡੀਓ ਆਉਂਦੀ ਨੂੰ ਹੋ ਗਿਆ ਇਹਦੇ ਹਨਾ ਕਿਉਂਕਿ ਸਾਡੇ ਕੋਲ ਜਦੋਂ ਵੀਡੀਓ ਆਈ ਪਹਿਲਾਂ ਅਸੀਂ ਭੈਣ ਆ ਕਮਲਜੀਤ ਕੌਰ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਭੈਣ ਆ ਜੀ ਕਮਲਜੀਤ ਕੌਰ ਮਾਸਟਰ ਨੇ ਟੀਚਰ ਨੇ ਉਹਨਾਂ ਨੇ ਭੈਣ ਹੋਣਾ ਨੇ ਸਾਨੂੰ ਕਿਹਾ ਸੀ ਪਰ ਸਾਡੇ ਕੁਛ ਰੁਝੇਵੇਂ ਇੱਦਾਂ ਦੇ ਸੀਗੇ ਇੱਕ ਸਾਨੂੰ ਇੱਦਾਂ ਸੀਗਾ ਵੀ ਬਾਪੂ ਚੰਗਾ ਭਲਾ ਘਰ ਦੇ ਵਿੱਚ ਪਿਆ ਵੀ ਇਲਾਜ ਹੋ ਜੂ ਫਿਰ ਜਦੋਂ ਭੈਣ ਨੇ ਸਾਨੂੰ ਦੱਸਿਆ ਕਹਿੰਦੀ ਵੀਰੇ ਵੀ ਉਹਨੂੰ ਤਾਂ ਕੋਈ ਰੋਟੀ ਦੇਣ ਵਾਲਾ ਵੀ ਹੈ ਨਹੀਂ ਹਾਂ ਫਿਰ ਅਸੀਂ ਅੱਜ ਆਏ ਹਾਂ ਤਾਂ ਹੀ ਉਹਨੇ ਭੈਣ ਨੇ ਬਹੁਤ ਸਾਨੂੰ ਵਿਚਾਰੀ ਨੇ ਵਾਰ ਵਾਰ ਕਿਹਾ ਅਤੇ ਬਾਕੀ ਬਾਈ ਜੀ ਉਹਨਾਂ ਨੇ ਵੀ ਵੀਡੀਓ ਭੇਜੀ ਆ ਅਤੇ ਬਹੁਤ ਧੰਨਵਾਦ ਆ ਤੁਹਾਡਾ ਚਲੋ ਤੁਸੀਂ ਹਾਰਾ ਨਾਰਾ ਮਾਰਿਆ ਹੁਣ ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ ਬਾਪੂ ਜੀ ਸਾਡੇ ਨਾਲ ਚੱਲੇ ਨੇ ਇਹ ਕੋਲੇ ਰਹਿਣਗੇ ਇਹਨਾਂ ਨੂੰ ਅਸੀਂ ਦਾਖਲ ਕਰਾ ਦਿੰਦੇ ਹਾਂ ਉੱਥੇ ਇਹਨਾਂ ਦਾ ਜੇ ਆਪਰੇਸ਼ਨ ਹੋਣ ਵਾਲਾ ਹੋਊ ਆਪਰੇਸ਼ਨ ਕਰਾ ਲਾਂਗੇ ਜੇ ਇੱਦਾਂ ਸਫਾਈ ਕਰਕੇ ਜਾਂ ਕੋਈ ਦਵਾਈ ਨਾ ਜਾਂ ਕੀਮੋ ਨਾ ਕੰਮ ਹੋਊਗਾ ਕੀਮੋ ਵਗੈਰਾ ਚਲਾ ਲਾਂਗੇ ਪਹਿਲਾਂ ਤਾਂ ਟੈਸਟ ਹੋਣਗੇ ਪਤਾ ਲੱਗੇ ਵੀ ਜੇ ਕੈਂਸਰ ਆ ਤਾਂ ਕਿਸ ਮਤਲਬ ਪਹਿਲੀ ਸਟੇਜ ਦਾ ਕਿ ਦੂਜੀ ਦਾ ਕਿ ਤੀਜੀ ਸਟੇਜ ਦਾ ਵਾ ਹੈ ਨਾ ਆਪਾਂ ਉਸ ਪਾਸੇ ਨੂੰ ਵਧਾਂਗੇ ਇਲਾਜ ਆਹ ਕੱਪੜੇ ਇਹਦੇ ਹੀ ਆ ਲੈ ਬਾਪੂ ਪਾ ਕੁੜਤਾ ਸਿੱਧਾ ਕਰਨਾ ਅੱਗੇ ਮੈਨੂੰ ਸਿੱਧਾ ਕਰਦੀ
बापू महिंदर सिंह इन्हां नाम पूरा महिंदर है कि छोटा ना कोई होर भी है मिंदी ले बापू मिंदी बाबे कुर्ता भी मोटा सियाला वाला कुर्ता बा बेचारे ने जिहड़ा सर्दियां च पाईदा ना वह भी किसी ने देता होना पैसा कोई नहीं लेंदे कोई पैसा नहीं लेना पजामा पा ला मासी का पुत नाले तेरा भरा रामा नाल चलिया राम देखो जी माड़ा जा तो हम कहिंदा ही जिवें बाई कहिंदे आखे ना दा इक वारी तां माड़ा जा लै मैं लाउणा खड़ा हो जा मौड़ी आउणा आपां दवाई दा ओ मैं लाउणा बटन ऐ मोड़ दे भाई भाई मोड़ दे इदां अच्छा मोड़ी दे बटन खराब हो गया नहीं नहीं तू कहदा डरदा बाबे बापू कहना मैं कहदा डरदा ठीक है बापू पेन पुन ला लेने दे भाई हेलो हां जी भेने सत श्रीकाल भेने नहीं नहीं कोई धन्यवाद नहीं साढ़े भी बापू आ असी कोई वो नहीं कर रहे कोई सहान नहीं भेने साडी ड्यूटी आ साडा बाप जगदेव कौर ठीक है जगदेव कौर ठीक है जगदेव भैने धन्यवाद भैने धन्यवाद जगदेव भैन जी धन्यवाद थोड़ा सत श्रीकाल भैने सत श्रीकाल बापू महिंदर सिंह ओ मिंदी ओ मिंदी बापू ओ चल चल गए बापू का खजाना देखो है ना तकलीफ चाचा है बंदा पर जिहड़ी माया कलैणी है ना जी ये नहीं किसी नूं छड़दी मंजा भी लियाना देखो मंजा बापू दा बेचारे दा बोरियां बारियां बछाईयां होईयां थले छड़ दे बापू छड़ चंगा चंगा ढक दिना ढक दिना ढक दिना ढक दिना ठीक है ठीक है ठीक है बापू आ जा सोटी आ रे बापू मैं सोटी होई तेरी रामे तो ले जाए छोटी राम तो कोई ना छोटी लोड़ ही नहीं अपने लैटर पैड ते दो लाइन लिख ला मड़िया जी लिखाई भी कोई लिखने वाला है दो लाइन पंजाबी सतनाम लिखा बापू का आधार कार्ड है जी इन्हों का बस ठीक है ठीक सत श्रीकाल भाई जी सत श्रीकाल देखो अज बापू महेंद्र सिंह मिंदी बापू नू जसूवाल कलारा ये कट्ठे पिंड दोने नाल नाल इस करके मशहूर आ पिंड ये असी जसूवाल पिंड च खड़े हाँ तो इस नगर दे विच बापू बेचारा पिछले करीब तीन महीनों तो मूँह दे कैंसर तो पीड़ित अपने घर च पिया मंग तंग के रोटी खांदा सी छड़ा वा ब्याह कराया नहीं बापू ने दूजा भरा भी छड़िया छड़ा ही एक होर एक ब्याह भरिया वो आपका लग रहा वह कोई सा इहदा लेका देका नहीं हुण जिहड़ी इहदी हालत आ इह लिक्विड डाइट ते आ मतलब दुध पी लैंदा चाह पानी पी लैंदा हो
कोई फल फ्रूट कोई जूस पिओन वाला तो गल ही दूर दी आ। जिहड़े घरां तों मंग टंग के रोटी पानी खांदा सी उह हुण चलो घुट दुध ही देंदे आ, जिहदे करके ये बाई हजे बापू हजे जिउंदा बैठा बेचारा। मूँह दे अंदर इन्ना पस बनी पई, अंदर चिट्टा चिट्टा भरिया पिया, बाहरले पासे भी सुराख आ। एक इंसान, हाँ जी खोल दो, कीड़े पै गए जिहदे खोलियो पुत लोक, ते वो बंदा साढ़े पंजाब दे उन्हां पिंडां दे विच रह रहा, जिहड़ा जिहड़े पिंडां दा इक इतिहास सीगा, एक पंजाब दे सिर कढ पिंडां दे विचों। हाँ बापू ठीक है, धन्नवाद। देखो बापू थापी दे रहा सानू भी नाल, पूरे हौसले चा बापू महेंद्र सिंह। पर अज तकलीफ दुख इस गल दा भाबी, इन्हां लोकां दी सार कदों लऊगी सरकार, कदों लऊगा साडा सिस्टम। अज करोड़ां रुपया खर्च करके असी 15 अगस्त मनाउण नूं तैयार खड़े हां, परसों नूं झंडा लहराउणा। साडे प्रधानमंत्री साहब कहिंदे वी घर घर तिरंगा, हर घर दी छत ते तिरंगा लगाओ। फिर द्रौपदी मुर्मू आदिवासी महिला एक देश की राष्ट्रपति बन जाती है, पर की आदिवासियों की जिंदगी हुण फर्क पै जूगा कुछ उन्होंने राष्ट्रपति बनने तो बाद? की पंजाब की सरकार जो हुण इलैक्शन होके हटियां पिछे दलित ਦੇ ਨਾਂ ਤੇ ਵੋਟਾਂ ਮੰਗਦੇ ਸੀ, ਉਹ ਕਹਿੰਦੇ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ, ਉਹ ਕਹਿੰਦੇ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ, ਡੈਪਟੀ ਸੀ ਐਮ ਬਣਾਵਾਂਗੇ, ਕੋਈ ਕੁਛ ਕਹਿ ਰਿਹਾ ਸੀ ਕੋਈ ਕੁਛ। ਕਿ ਜੇ ਮੰਨ ਲਓ ਦਲਿਤ ਮੁੱਖ ਮੰਤਰੀ ਬਣ ਜਾਂਦਾ, ਫਿਰ ਕੀ ਦਲਿਤਾਂ ਦੀ ਜ਼ਿੰਦਗੀ ਇਸ ਹਾਲਾਤ 'ਚ ਜਾਊਗੀ? ਇਹ ਦਲਿਤ ਪਰਿਵਾਰ ਤੋਂ ਬੰਦਾ, ਜੇ ਚੰਨੀ ਮੁੱਖ ਮੰਤਰੀ ਬਣ ਗਿਆ ਸੀ, ਕੀ ਉਹਨੇ ਇਹਨਾਂ ਲੋਕਾਂ ਵਾਸਤੇ ਕੀ ਕੀਤਾ? ਕੁਛ ਵੀ ਨਹੀਂ। ਅਤੇ ਜੇ ਦੁਬਾਰਾ ਵੀ ਬਣ ਜਾਂਦਾ ਫਿਰ ਜਿੱਤ ਕੇ, ਫਿਰ ਵੀ ਉਹਨੇ ਕੀ ਕਰ ਦੇਣਾ ਸੀ? ਅੱਜ ਕੁਛ ਵੀ ਨਹੀਂ। ਅਤੇ ਜੇ ਹੁਣ ਜਿਹੜੇ ਬਣੇ ਆ ਉਹਨਾਂ ਨੇ ਕੀ ਕਰਤਾ? ਕੁਛ ਵੀ ਨਹੀਂ। ਹੁਣ ਉਹ ਕੀ ਕਰਨਗੇ ਇਹ ਸਵਾਲ ਆ। ਪਰ 75 ਸਾਲਾਂ ਦੇ ਵਿੱਚ ਸਾਨੂੰ ਬੜੇ ਲਾਰੇ, ਬੜੇ ਧੋਖੇ, ਬੜੀਆਂ ਸਾਡੇ ਨਾਲ ਬੜੇ ਤਕਰੀਬਾਂ, ਇੰਨਾ ਖੇਡ ਖੇਡ ਕੇ ਨਾ ਇਹਨਾਂ ਨੇ ਸਾਡੇ ਨਾਲ, ਸਾਡੇ ਦਿਮਾਗ ਨਾਲ ਵੋਟਾਂ ਲੈ ਪਵਾਈ ਗਏ, ਜਿੱਤੀ ਗਏ, ਖਾਈ ਗਏ ਲੁੱਟ ਲੁੱਟ ਕੇ ਦੇਸ਼ ਨੂੰ। ਪਰ ਸਾਡੀ ਹੁਣ ਸਾਡੇ ਨੌਜਵਾਨਾਂ ਨੂੰ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਬੇਨਤੀ ਆ ਵੀ ਭਰਾਵੋ ਜਾਗਰੂਕ ਹੋਵੋ। ਹੁਣ ਸਮਾਂ ਵਾ ਸੋਸ਼ਲ ਮੀਡੀਏ ਦਾ, ਹੁਣ ਸਮਾਂ ਵਾ। ਅੱਗੇ ਸੱਚ ਝੂਠ ਨਹੀਂ ਸੀ ਪਤਾ ਲੱਗਦਾ, ਅੱਗੇ ਜੋ ਸਰਕਾਰ ਦਿਖਾਉਣਾ ਚਾਹੁੰਦੀ ਸਾਨੂੰ ਉਹੀ ਦਿਖਦਾ ਹੁੰਦਾ ਸੀ, ਹੁਣ ਤਾਂ ਸੱਚ ਅਤੇ ਝੂਠ ਸਾਡੇ ਸਾਹਮਣੇ ਖੜ੍ਹਾ। ਸੋਸ਼ਲ ਮੀਡੀਆ ਰਾਹੀਂ ਹਰ ਚੀਜ਼ ਦਾ ਪਤਾ ਲੱਗਦਾ, ਚੰਗੀ ਦਾ, ਮਾੜੀ ਦਾ। ਪਰ ਸਾਨੂੰ ਸਮਝਣ ਵਾਲਾ ਦਿਮਾਗ ਰੱਖਣਾ ਪੈਣਾ ਵੀ ਅਸੀਂ ਕਿੱਦਾਂ ਦੀ ਸਮਝ ਰੱਖਦੇ ਹਾਂ। ਜੇ ਹਜੇ ਵੀ ਅਸੀਂ ਉਹਨਾਂ ਲੀਡਰਾਂ ਦੇ ਮਗਰ ਹੀ ਤੁਰੇ ਫਿਰਨਾ ਵੀ ਇਹਨੇ ਮੇਰੇ ਮਾਸੀ ਦੇ ਮੁੰਡੇ ਨੂੰ ਪਰਚੇ ਤੋਂ ਬਚਾਇਆ ਸੀ, ਇਹਨੇ ਮੇਰੇ ਗਨ ਦਾ ਲਾਇਸੈਂਸ ਬਣਾਇਆ ਸੀ, ਇਹਨੇ ਮੈਨੂੰ ਆਹ ਦਿੱਤਾ ਸੀ, ਮੈਨੂੰ ਆਹ ਕਰਾਤਾ, ਛਡਾਤਾ ਸੀ, ਉਦੋਂ ਪੁਲਿਸ ਨੇ ਫੜ ਲਿਆ, ਮੇਰਾ ਚਲਾਣ ਕੱਟ ਰਹੀ ਉੱਥੋਂ ਬਚਾਤਾ ਸੀ, ਤਾਂ ਫਿਰ ਤਾਂ ਅਸੀਂ ਵੀ ਉਹਨਾਂ ਵਰਗੇ ਹੀ, ਅਸੀਂ ਵੀ ਆਪਦੇ ਬਾਰੇ ਹੀ ਸੋਚਦੇ ਹਾਂ। ਜੇ ਅੱਜ ਵੀ ਅਸੀਂ ਗਲੀਆਂ ਨਾਲੀਆਂ ਬਾਰੇ ਸੋਚਦੇ ਹਾਂ, ਸਾਡੇ ਪਿੰਡ ਦੀ ਨਾਲੀ ਬਣ ਜੇ, ਗਲੀ ਬਣ ਜੇ, ਫਿਰ ਵੀ ਅਸੀਂ ਉਹਨਾਂ ਵਰਗੇ ਹਾਂ। ਸਾਨੂੰ ਜੇ ਸੋਚਣਾ ਚਾਹੀਦਾ ਤਾਂ ਉਹ ਸੋਚਣਾ ਚਾਹੀਦਾ ਆਉਣ ਵਾਲੇ ਭਵਿੱਖ ਬਾਰੇ, ਸਾਡੇ ਚੰਗੇ ਵਾਤਾਵਰਨ ਵਾਸਤੇ। ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਹੋਣ, ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਇਲਾਜ ਹੋਵੇ, ਸਰਕਾਰੀ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਫ੍ਰੀ ਐਜੂਕੇਸ਼ਨ ਹੋਵੇ, ਇਹਨਾਂ ਚੀਜ਼ਾਂ ਵੱਲ ਸਾਨੂੰ ਹੁਣ ਧਿਆਨ ਦੇਣ ਦੀ ਲੋੜ ਆ। ਅਤੇ ਨਹੀਂ ਤਾਂ ਸਾਡੇ ਵਰਗੀਆਂ ਸੰਸਥਾਵਾਂ ਖੁੱਲ੍ਹੀ ਜਾਣਗੀਆਂ, ਹੋਰ ਬਥੇਰੀਆਂ ਬਣੀ ਜਾਂਦੀਆਂ, ਹੋਰ ਬਣ ਜਾਣਗੀਆਂ, ਜਿੰਨੀਆਂ ਮਰਜ਼ੀ ਬਣਾ ਲਓ। ਬਹੁਤ ਲੋਕ ਨੇ ਲੋੜਵੰਦ, ਬਹੁਤ ਦੁਖੀ ਨੇ, ਪਰ ਹੱਲ ਕੀ ਆ? ਹੱਲ ਇਹੀ ਆ ਵੀ ਅਸੀਂ ਅੱਜ ਆਪਣੇ ਨੁਮਾਇੰਦੇ ਦੀ, ਆਪਣੇ ਪਿੰਡ ਦੇ ਸਰਪੰਚ ਦੀ, ਪਿੰਡ ਦੇ ਉਸ ਏਰੀਏ ਦੇ MLA ਦੀ, ਉਸ MP ਦੀ, ਉਸ ਮੰਤਰੀ ਦੀ, ਉਸ ਮੁੱਖ ਮੰਤਰੀ ਦੀ ਬਾਂਹ ਫੜ ਕੇ ਉਹਨੂੰ ਪੁੱਛੀਏ, ਤੂੰ ਕੀ ਕਰ ਰਿਹਾ ਸਾਡੇ ਲਈ, ਕੀ ਕੀਤਾ ਤੁਸੀਂ ਸਾਡੇ ਲਈ, ਕੀ ਕਰੋਗੇ ਤੁਸੀਂ ਸਾਡੇ ਲਈ, ਫਿਰ ਇਹ ਸਮਾਜ ਬਦਲ ਹੋਣਾ, ਫਿਰ ਆ ਤਿਰੰਗੇ ਲਹਿਰਾਉਣ ਦਾ ਫਾਇਦਾ ਹੋਣਾ। ਨਹੀਂ ਤਾਂ ਅਦਰਵਾਈਜ਼ ਇਹ ਡਰਾਮੇਬਾਜ਼ੀਆਂ ਸਾਡੇ ਨਾਲ ਪਹਿਲਾਂ ਵੀ ਖੇਡਦੇ ਰਹੇ ਆ, ਹੁਣ ਵੀ ਖੇਡ ਰਹੇ ਨੇ, ਅੱਗੋਂ ਵੀ ਖੇਡਣਗੇ।
बस इनिया की साड़ियाँ बेनती हैं। बापू महेंद्र सिंह मिंदी पिंड जसोवाल जसोवाल कलारा पिंड है लुधियाने जिले का। हाँ कलारा के नाल पिंड है जसोवाल कलारा दो पिंड है पर मशहूर है दोनों कट्ठे पिंड इको नाँ के नाल मशहूर गिने जाते हैं पर असी जसोवाल खड़े हैं इस टाइम तो असी बेनती करते हैं तुहानू सारयां नू बापू वास्ते अरदास करो बापू की सेहत जाबी लई जरूर सारे अरदास करो सच्चे पातशाह इदां दी तकलीफ ना किसी नू दिखावे इदां दा दुख ना दिखावे। सीधा बंदा किन्ने सालों तो भाई मैंटली अपसैट है दिमागी अपसैट किन्ने सालों तो दिमागी अपसैट पहला जमा सही सी दिमागी ਹੁਣ ਵੀ ਇਹ ਪਿੰਡ ਦੇ ਵਿੱਚ ਯਾਨੀ ਕਿ ਇੱਥੇ ਨਾ ਪਹਿਲਾਂ ਸੀਟਿੰਗ ਦਾ ਕੰਮ ਕਰਦਾ ਸੀ ਮੁੰਡਾ ਪਿੰਡ ਦਾ ਸੀਗਾ ਉਹਦਾ ਚੰਗਾ ਕੰਮ ਸੀਗਾ ਅਤੇ ਉਹਦੇ ਉੱਥੇ ਰਹਿੰਦਾ ਹੁੰਦਾ ਸੀਗਾ ਰਹਿੰਦਾ ਰਹਿੰਦਾ ਉਸ ਕੰਪਨੀ ਉਸ ਤੋਂ ਬਾਅਦ ਤਾਂ ਬਸ ਪਤਾ ਨਹੀਂ ਇਹ ਸੀਟੀਆਂ ਜਾਂ ਮਾਰਨ ਲੱਗ ਗਿਆ ਕਿਸੇ ਨੂੰ ਗਾਲਾਂ ਕੱਢਣ ਲੱਗ ਗਿਆ ਪਿੰਡ ਦੇ ਵਿੱਚ ਯਾਨੀ ਕਿ ਕਿਸੇ ਦੇ ਮੂਹਰੇ ਦਰਾਂ ਦੇ ਘਾਹ ਖੜਾ ਵਾ ਉਹ ਮਾਰ ਕੇ ਅਗਲੇ ਨੇ ਰੋਟੀ ਪਾਣੀ ਦੇ ਦੇਣਾ ਅਤੇ ਕਿਸੇ ਨੇ ਚਲੋ ਖਰਚਾ ਪਾਣੀ ਵੀ ਦੇ ਦੇਣਾ ਹੈ ਠੀਕ ਨਹੀਂ ਮਾੜਾ ਮੋਟਾ ਯਾਨੀ ਕਿ ਕਿਸੇ ਚੱਲੀ ਜਾਣਾ ਚਲੋ ਬਾਕੀ ਸਾਡੇ ਨਜ਼ਦੀਕ ਆ ਸਾਡਾ ਭਤੀਜਾ ਵਾ ਅਸੀਂ ਵੀ ਇਹਦਾ ਸਹਿਯੋਗ ਦਿੰਦੇ ਹਾਂ ਹੁਣ ਤੱਕ ਵੀ ਦਿੰਦੇ ਹਾਂ ਹੁਣ ਚਲੋ ਇਹ ਆਪਣੇ ਭਾਈ ਇਹਨਾਂ ਦਾ ਮਾਸੀ ਦਾ ਮੁੰਡਾ ਵਿਸ਼ੇਤਰ ਸਿੰਘ ਇਹਨੇ ਵੀ ਰੋਟੀ ਪਾਣੀ ਸ਼ਾਮ ਨੂੰ ਦਿੰਦਾ ਸੀ ਚਲ ਮੈਂ ਵੀ ਜਾਂਦਾ ਰਹਿੰਦਾ ਸੀ ਅੱਜ ਵੀ ਮੈਂ ਗਿਆ ਵਾਂ ਮੈਂ ਕਿਹਾ ਵੀ ਤੂੰ ਨਹਾਉਣਾ ਤੈਨੂੰ ਨਵਾ ਵੀ ਦਿੰਦੇ ਹਾਂ ਇਹ ਕਹਿੰਦਾ ਨਹੀਂ ਬਾਕੀ ਇਹ ਕਹਿੰਦਾ ਵੀ ਮੈਂ ਲੈਟਰੀਨ ਮੈਨੂੰ ਅੱਜ 10 ਦਿਨ ਹੋ ਗਏ ਮੈਨੂੰ ਲੈਟਰੀਨ ਆਈ ਅੱਛਾ 10 ਦਿਨ ਹੋ ਗਿਆ ਜੀ ਲੈਟਰੀਨ ਆਈ ਨਹੀਂ ਮੈਂ ਕਿਹਾ ਖਾਤਾ ਰਿਆ ਨਹੀਂ ਕੋ ਪੀ ਰਿਹਾ ਉਹ ਮਾੜਾ ਮੋਟਾ ਖਾਤਾ ਹੁੰਦਾ ਨਹੀਂ ਉਹ ਤੋਂ ਕੁਝ ਸਾ ਪਰਸੋਂ ਗਏ ਸੀ ਇਹ ਮੈਨੂੰ ਕਹਿੰਦਾ ਮੈਨੂੰ ਪ੍ਰਸ਼ਾਦ ਬਣਾ ਦੇ ਚਾਚਾ ਪਰਸੋਂ ਪ੍ਰਸ਼ਾਦ ਬਣਾ ਕੇ ਇਹਨੂੰ ਮੈਂ ਲਿਆ ਕੇ ਕੋਲੀ ਭਰ ਕੇ ਲਿਆ ਕੇ ਦੇਤਾ ਇਹਨੇ ਕੋ ਖਾ ਲਿਆ ਮੇਰੇ ਕੋ ਖਾਈ ਲਿਆ ਇਹਨੇ ਮੈਂ ਕਿਹਾ ਵੀ ਮਿੱਠਾ ਘੱਟ ਪਾ ਦਿਓ ਥੋੜਾ ਜਿਹਾ ਚਲ ਚਲੋ ਬਹੁਤ ਧੰਨਵਾਦ ਆ ਜੀ ਤੁਹਾਡਾ ਤੇ ਅਸੀਂ ਜਾਨੀ ਕਿ ਆਇਆ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਬਸ ਹੁਣ ਸਾਡੀ ਇੱਕ ਬੇਨਤੀ ਆ ਜੀ ਤੁਸੀਂ ਪਿੱਛੇ ਇਹਦੇ ਗੇੜਾ ਮਾਰਿਓ ਜਿਹੜੀ ਇਹਦੀ ਹਾਲਤ ਆ ਬਾਈ ਦੀ ਹਨਾ ਦੇਖੋ ਵਾਹਿਗੁਰੂ ਨੂੰ ਪਤਾ ਸੱਚੇ ਪਾਤਸ਼ਾਹ ਨੂੰ ਜਿਹੜਾ ਮੂੰਹ ਦਾ ਕੈਂਸਰ ਆ ਉਹਦੀ ਰਿਕਵਰੀ ਆ ਜਿਹੜੀ ਬਹੁਤ ਔਖੀ ਉਹਦੇ 'ਚ ਗਾਂ ਤਿੱਕਰ ਫੈਲ ਗਿਆ ਜੇ ਨਹੀਂ ਫੈਲਿਆ ਹੋਇਆ ਫਿਰ ਉਹ ਕੱਟ ਕੇ ਪੀਸ ਕੱਢ ਕੇ ਕੀਮੋਥੈਰੇਪੀ ਲੱਗ ਹੋ ਜੂਗੀ ਇਹਦੀ ਹਨਾ ਤੇ ਇਹਦਾ ਭਰਾ ਵਾ ਜਿਹੜਾ ਬਾਈ ਚਾਹੇ ਮਾਸੀ ਦਾ ਪੁੱਤ ਜਾਂ ਜਿਹੜਾ ਨਾਲ ਚੱਲਦਾ ਇਹ ਵੀ ਆਵਾਂਗੇ ਹਾਂ ਬਾਈ ਬਣ ਕੇ ਸਾਡੇ ਇਹਦੇ ਮਗਰ ਕਿਉਂਕਿ ਇਦਾਂ ਦਾ ਬੰਦਾ ਕੀ ਦਿਲ ਛੱਡ ਜਾਂਦਾ ਫਿਰ ਮਗਰ ਨਹੀਂ ਆਉਂਦਾ ਕੋਈ ਬਸ ਤੁਸੀਂ ਮਗਰ ਸਾਥ ਦਿਓ ਇਹਦਾ ਗੇੜਾ ਮਾਰਦੇ ਰਹੋ ਤੇ ਬਾਕੀ ਤੁਹਾਡਾ ਧੰਨਵਾਦ ਵੀਡੀਓ ਭੇਜੀ ਬਾਕੀ ਜਗਦੇਵ ਭੈਣ ਜੀ ਦਾ ਧੰਨਵਾਦ ਆ ਬਹੁਤ ਬਹੁਤ ਜਿਹਨੇ ਭੈਣ ਸਾਡੀ ਟੀਮ ਦੀ ਮੈਂਬਰ ਵੀ ਹੈ ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ ਉੱਥੇ ਜਿਹੜੇ ਸਾਡੇ ਮੈਂਟਲੀ ਡਿਸੇਬਲ ਬੱਚੇ ਬੱਚੀਆਂ ਉਹਨਾਂ ਨੂੰ ਕਾਉਂਸਲਿੰਗ ਕਰਨੀ ਆ ਜਾਂ ਉਹਨਾਂ ਦੀ ਮਤਲਬ ਐਕਟੀਵਿਟੀਜ਼ ਕਰਾਉਣੀ ਆ ਉਹਦੇ ਵਿੱਚ ਹਿੱਸਾ ਪਾਉਂਦੇ ਨੇ ਭੈਣ ਉਹ ਇਸ ਪਿੰਡ ਤੋਂ ਜੰਪਲ ਨੇ ਭੈਣ ਅਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਹੋਵੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਤੁਸੀਂ ਜੁੜੇ ਹੋ ਸਾਡੇ ਨਾਲ ਫੇਸਬੁੱਕ ਜ਼ਰੀਏ ਜਾਂ ਸੋਸ਼ਲ ਮੀਡੀਆ ਜ਼ਰੀਏ ਅੱਗੋਂ ਸ਼ੇਅਰ ਕਰਿਓ ਸ਼ਾਇਦ ਕੋਈ ਹੋਰ ਬਾਪੂ ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਨਿਕਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਈ ਤੇ ਕੋਈ ਨਹੀਂ ਦੇ ਰਿਹਾ ਮਾਮਾ।